हेठ लिखे व्यंजकों विचों केड़ा केड़ा बहुपद एक चल है ते केड़ा नहीं है, कारण सच उत्तर दिओ। ठीक है जी, इहदे विच आपां की देखनी हैगी आ, जिद्दां कोई एक्स आ गया, कोई वाई आ गया, इत्थे टी आ गया, आ गया, इहनां दे विच आपां तात देखनी हैगी आ। तात होनी चाहीदी आ पूर्ण संख्यावां। पूर्ण संख्या की हैगी पहलां मैं थोड़ा तुहानूं दस दिंदा। पूर्ण संख्या दे विच पूर्ण संख्या दे विच जीरो तो लैके उप तक सारिया तात आनियाँ है। ठीक है, जीरो एक दो तीन चार माइनस नहीं आऊगी, ना कि एक बटा दो आऊगी। मतलब इतने जिन्या भी अपने ये है व्यंजक है उन्होंने जिदा पहला आ गया व्यंजक चार एक्स ही दो माइनस तीन एक्स जमा सत्त आ गया। ठीक है जी, फिर वाई दो जमा वर्गमूल सत्त आ गया, फिर तीन वर्गमूल टी जमा टी वर्गमूल दो आ गया, बाई जमा एक बाई जमा दो बटा बाई आ गया, एक्स की ताकत दस आ गया, बाई तीन आ गया, टी की ताकत माइनस पचास आ गया। इन आप देखना है सारा। हुण क्वेश्चन की हैगा कि हेठ लिखे व्यंजकां चो किहड़ा किहड़ा बहुपद एक चल विच है। एक चल दे विच की आऊगा, जिदा ये व्यंजक आ गया, एक्स ही आ रहा, इस वाई आ रहा, इस टी आ रहा, इस वाई आ रहा। ठीक है, ये सिंपल जी कंडीशन हैगी है। या तो सारिया वो जिहड़ा व्यंजक एक्स विच होवे जां वाई च होवे, मतलब ये पहली कंडीशन ये हैगी है। इहदा मतलब आ इहदे विच अलग अलग आ गया। ठीक है जी, ये जिहड़ा हैगा ये एक चल वाला बहुपद नहीं हैगा, इहदे तीन आ गए। ठीक है जी, एक चल वाला बहुपद नहीं हैगा। अगली गल, जिहड़े ये चल आए इत्थे एक्स आ गया, एक्स की ताकत दो आ गई, इत्थे एक आ गई, इत्थे वाई की ताकत दो आ गई। ठीक है, इत्थे टी की ताकत वर्गमूल टी का मतलब हैगा तां टी की ताकत एक बटा दो, ये समझो इहदा मतलब ये भी चल है। ठीक है, ये बहुपद एक चल है। फिर इत्थे वाई आ गया, इत्थे वाई बटा वाई का मतलब कि वाई की ताकत माइनस एक, सीधा जिहड़ा बटा विच वाई एक्स आ गया उहदा उह भी जिहड़ा हैगा एक चल नहीं हैगा। ठीक है, ये वैसे ही अलग अलग आ गए, ये भी नहीं है। यह मतलब सिर्फ ये दो ही है पहला समझो चीज। ठीक है, पहला आ गया ये व्यंजक लिख लिया चार एक्स दो माइनस तीन एक्स सत्त आ गया, एक्स के सारे घात अंक एक्स जिहड़े आ पूर्ण संख्यावान हैं। पूर्ण संख्यावान कितों शुरू होनी है, जीरो तो एक दो तीन चार पाँच छे, ये पूर्ण संख्यावान होनी है। पहला प्रकृतक संख्या होती, प्रकृतक संख्या शुरू होती एक दो तीन चार पाँच, इस तरह चली जानी खत्म नहीं होनी। फिर आ गई पूर्ण संख्या, पूर्ण संख्या जीरो आता, जीरो एक दो तीन चार बाकी सारियाँ वो। फिर उस तो बाद संपूर्ण संख्या, संपूर्ण संख्या माइनस वाले भी सारे आते हैं, जीरो जमा वाले सारे, ये समझो तुम, पर उन्होंने बटा कोई नहीं आता। हुण देखो ये की आ गया, पहला आ गया चार एक्स ही दो माइनस तीन एक्स जमा सत्त, मतलब जिहड़ा व्यंजक हैगा इस एक्स ही आ रहा है, होर कुछ नहीं आ रहा। ठीक है, ये बहुपद एक चल हो सकता कदों होना है, जो एक्स की घात जी है इतने दो आ गया, इतने घास की एक आ गई, दो तो एक की हैगा एक दो, एक ही हैगा पूर्ण संख्यावान है। इतने मतलब सत्त आ गया, यहाँ हो गया एक्स की ताकत जीरो। हम ये पॉइंट भी समझ लिए आप, क्योंकि जो थोड़ा बेसिक पॉइंट सारा क्लीयर हो गया फिर कोई दिक्कत नहीं आएगी। हम मैं दसदा एक चीज़ हैगी, एक्चुअल इतने एक्स की ताकत जीरो आ, सत्त लिखे ना, क्योंकि किसी की भी ताकत जीरो हैगा आंसर एक होएगा। चंगी तरह समझ लो, बाकी कुछ नहीं सवाल है। मान लो जिते कि भी पाँच लिखा ना, इन्ना आ गया, मान लो सपोज करो इतने हों वाई की दो माइनस तीन वाई, फिर समझो इतने अगर वाई की जीरो से, क्योंकि किसी ही तरह जीरो आंसर एक ना, वाई जीरो एक है। यह मतलब जिते कि भी आह चीज़ आ गई, समझ लो इतने एक्स ही दो वा, इतने एक्स वा, इतने एक्स ही एक आ गया ना, इन मतलब सत्त जिते कि भी यह नंबर आ गया दो चार पाँच सत्त, वो की है ताकत होगी कोई नहीं, जब वर्गों दो आ गया नहीं, ये तो हो चीज़ हो गई छोड़ो। मतलब कला इतने वर्गों दो हों, इतने वर्गमूल सत्त आ गया, हम इतने वाई तो है ना, इतने वर्गमूल सत्त मतलब इतने की हैगा वाई की जीरो हैगा ना, समझ लग गई, वाई की जीरो ताकत जीरो, मतलब इतने जीरो तो दो एक ही है सारे ये पूर्ण संख्यावान हैं। हम पता लगे सीधा एक्स सारे घात पूर्ण संख्यावान हैं, इसलिए ये एक चल वाला बहुपद हैगा ये वाला, क्योंकि एक्स की घात ये जी पावर जी है दो आ गई, ये एक आ गई, तो इतने की आ गया सत्त आ गया, इतने नाल हैगा एक्स की ताकत जीरो लिखा नहीं है, क्योंकि जो आप सत्त में लिखते ना, आप देखो सत्त में लिखते हैं सत्त गुणा एक, कोई फर्क नहीं पैंता, सत्त गुणा एक का मतलब एक्स की ताकत जीरो,
ਇਹ ਆ ਗਿਆ 7 ਐਕਸ ਦੀ 0 ਐਕਚੁਅਲ ਇਦਾਂ ਆਇਆ ਹੈ ਪਤਾ ਲੱਗਾ ਕਿ ਇਹਦੇ ਮੁਕਾਬਲੇ ਜਿੱਥੇ y ਤੋਂ ਹੁੰਦਾ y ਹੁੰਦਾ ਫਿਰ ਆ ਜਿਹੜਾ 7 y ਦੀ 0 ਮਤਲਬ ਇੱਥੇ x ਦੀ 0 ਆ ਗਿਆ ਇਟ ਮੀਨਸ x ਦੀ ਘਾਤ 2 ਆ ਗਈ 1 ਆ ਗਈ ਤੇ 0 ਆ ਗਈ ਹੁਣ ਮੇਰੇ ਖਿਆਲ ਸਭ ਨੂੰ ਕਲੀਅਰ ਹੋ ਗਿਆ ਉਹ ਪੁਆਇੰਟ ਕਿਉਂਕਿ ਇਹ ਪੁਆਇੰਟ ਜਿਹੜੇ ਹੈਗੇ ਨੇ ਕਿੰਨੇ ਆਪਾਂ ਨੂੰ ਬਿਲਕੁਲ ਕਲੀਅਰ ਹੋਣਗੇ ਫਿਰ ਜਾ ਕੇ ਸਮਝ ਆਏਗੀ ਇਹ ਹੋ ਗਿਆ ਕਲੀਅਰ ਪੁਆਇੰਟ ਪਹਿਲਾ ਕੁਐਸਚਨ ਉਸ ਤੋਂ ਬਾਅਦ ਆਪਾਂ ਦੂਜੇ ਕੁਐਸਚਨ ਵੱਲ ਜਾਂਦੇ ਹਾਂ ਹੁਣ ਦੂਜਾ ਵਿਅੰਜਕ ਲੈ ਲਿਆ ਆਪਾਂ y ਦੀ 2 ਜਮ੍ਹਾਂ 7 ਲਿਖ ਲਿਆ ਕੀ ਆ ਗਿਆ y ਦੇ ਸਾਰੇ ਘਾਤ ਅੰਕ ਪੂਰਨ ਸੰਖਿਆਵਾਂ ਹਨ ਇਸ ਲਈ ਇਹ ਇੱਕ ਚੱਲ ਵਾਲਾ ਰੇਖਾ ਚੱਲ ਵਾਲਾ ਬਹੁਪਦ ਹੈ ਹੁਣ y ਦੀ ਘਾਤ 2 ਆ ਗਿਆ ਇੱਥੇ ਕੁਛ ਇੱਥੇ ਵਰਗਮੂਲ ਆ ਗਿਆ ਜਿੱਦਾਂ 7 ਆ ਗਿਆ ਸੀ ਇੱਥੇ ਆਪਾਂ x 0 ਲਿਖਿਆ ਇੱਥੇ ਆ ਜਾਊਗਾ y ਦੀ 0 ਇਹਦਾ ਮਤਲਬ y ਤਾਂ 0 ਉਹ 0 ਅਤੇ 2 ਕੀ ਸਾਰੇ ਆ ਗਏ ਪੂਰਨ ਸੰਖਿਆਵਾਂ ਹਨ ਕਲੀਅਰ ਹੋ ਗਿਆ ਪੁਆਇੰਟ ਇਹ ਦੋਵਾਂ ਪੁਆਇੰਟ ਕਲੀਅਰ ਹੋ ਗਏ ਉਸ ਤੋਂ ਬਾਅਦ ਆਪਾਂ ਤੀਜੇ ਪੁਆਇੰਟ ਵੱਲ ਚੱਲਦੇ ਹਾਂ ਉਸ ਤੋਂ ਬਾਅਦ ਤੀਸਰਾ ਕੁਐਸਚਨ ਲਿਖ ਲਈਏ ਤੀਸਰਾ ਕੀ ਆ ਗਿਆ 3 ਵਰਗੂ ਟੀ ਜਮ੍ਹਾਂ ਟੀ ਵਰਗ ਹੁਣ ਵਰਗੂ ਟੀ ਦਾ ਮਤਲਬ ਪਤਾ ਕੀ ਹੁੰਦਾ ਟੀ ਦਾ ਮਤਲਬ ਟੀ ਦੀ ਤਾਕਤ ਆ ਗਈ 1/2 ਅਤੇ ਵਰਗੂ ਟੀ ਆ ਗਿਆ ਇਹਦਾ ਮਤਲਬ ਟੀ ਦੀ ਤਾਕਤ ਕਿੰਨੀ 1/2 ਆ ਗਈ ਪਰ ਆਪਾਂ ਤਾਂ ਟੀ ਦੀ ਕੀ ਤਾਕਤ ਕੀ ਚਾਹੀਦੀ 0 ਚਾਹੀਦੀ ਇੱਥੇ 1-0 ਆ ਜੇ 1-2-3-4-5 ਇੱਥੇ 1/2 ਆ ਗਿਆ ਇਹਦਾ ਮਤਲਬ ਟੀ ਦੇ ਸਾਰੇ ਘਾਤ ਪੂਰਨ ਸੰਖਿਆਵਾਂ ਨਹੀਂ ਹਨ ਪੂਰਨ ਸੰਖਿਆ ਮਤਲਬ 1/2 ਆ ਗਿਆ ਜਾਂ 3/2 ਆ ਗਿਆ ਜਾਂ 5/7 ਆ ਗਿਆ ਇਹਦਾ ਮਤਲਬ ਕੀ ਹੈਗਾ ਇਹ ਟੀ ਦੇ ਸਾਰੇ ਘਾਤ ਅੰਕ ਜੇ ਟੀ ਦੀ ਤਾਕਤ 1/2 ਆ ਗਈ ਪੂਰਨ ਸੰਖਿਆ ਇਹ ਪੂਰਨ ਸੰਖਿਆਵਾਂ ਨਹੀਂ ਹੈਗੀ ਇਸ ਲਈ ਕੀ ਹੈਗਾ ਇਹ ਇੱਕ ਚੱਲ ਵਾਲਾ ਬਹੁਪਦ ਨਹੀਂ ਹੈਗਾ ਠੀਕ ਹੈ ਜੀ ਹੋ ਗਿਆ ਕਲੀਅਰ ਪੁਆਇੰਟ ਉਸ ਤੋਂ ਬਾਅਦ ਆਪਾਂ ਅਗਲੇ ਕੁਐਸਚਨ ਚੱਲਦੇ ਹਾਂ ਲਓ ਜੀ ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ ਕਿ ਵਾਈ ਜਮ੍ਹਾਂ 2/y ਆ ਗਿਆ ਹੁਣ ਮੰਨ ਲਓ 1/y ਲਿਖਿਆ ਨਾ ਜਿਹਨੂੰ ਉੱਪਰ ਜਾ ਇਹ ਆ ਜਾਊਗਾ ਵਾਈ ਤਾਕਤ ਮਾਈਨਸ 1 ਜੇ 2/y ਆ ਗਿਆ ਲਿਖਿਆ 2×y ਦੀ ਤਾਕਤ 2×ਦਾ ਮਤਲਬ ਗੁਣਾ ਵਾਈ ਤਾਕਤ ਮਾਈਨਸ 1 ਇਹ ਪੁਆਇੰਟ ਸਮਝੋ ਪਹਿਲਾਂ ਇਹਦਾ ਮਤਲਬ ਕੀ ਹੈਗਾ ਵੀ ਕਿੱਦਾਂ ਇਹਨੂੰ 1/y ਨੂੰ ਉੱਪਰ ਕਿੱਦਾਂ ਲਗਾਇਆ ਇੱਥੇ 1/y ਆ ਗਿਆ ਨਾ 2 ਆ ਗਿਆ 1/y ਨਾਲ ਆ ਗਿਆ ਸਮਝੋ ਇੰਨਾ ਆ ਗਿਆ ਹੁਣ ਦੁਬਾਰਾ ਫਿਰ ਦੇਖ ਲਓ ਆਪਾਂ ਕੋਲ ਆ ਗਿਆ ਮੰਨ ਲਓ 1/y ਦੀ 2 ਆ ਗਿਆ ਇਹਨੂੰ ਲਿਖਾਂਗੇ ਵਾਈ ਤਾਕਤ ਮਾਈਨਸ 2 ਉੱਪਰ ਚੱਲ ਜਾਣਾ ਮੰਨ ਲਓ ਆ ਗਿਆ 5/y ਦੀ 3 5 ਲਿਖ ਕੇ ਨਾਲ ਲਿਖਾਂਗੇ y ਦੀ ਤਾਕਤ 3 ਆਹ ਚੀਜ਼ ਸਮਝੋ ਪਹਿਲਾਂ ਇਸ ਚੀਜ਼ ਨੂੰ ਮੇਰਾ ਖਿਆਲ ਇਹ ਸਾਰਾ ਕਲੀਅਰ ਹੋ ਗਿਆ ਹੁਣ ਤਾਂ ਬਹੁਤ ਵਧੀਆ ਹੋਏਗਾ 1/y ਤਾਂ ਤਾਕਤ ਇੰਨਾ ਆ ਗਿਆ y ਦੀ ਇੰਨਾ ਆ ਗਿਆ ਠੀਕ ਹੈ ਜੀ ਆਹ ਵੀ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਚਾਹੀਦਾ ਕਿਉਂਕਿ ਸਵਾਲ ਫਿਰ ਕਲੀਅਰ ਹੋਣਾ ਹੈਗਾ ਹੁਣ ਇੱਥੇ y ਤਾਕਤ ਇੱਥੇ ਦਾ 1 ਆ ਗਿਆ ਇੱਥੇ ਮਾਈਨਸ 1 ਆ ਗਿਆ ਮਾਈਨਸ ਹੋਣਾ ਚਾਹੀਦਾ ਤਾਕਤ ਵਿੱਚ ਨਾ 1/2 ਆਉਣਾ ਚਾਹੀਦਾ ਨਾ 3/2 ਇਹਦਾ ਮਤਲਬ ਕੀ ਆ ਗਿਆ y ਦੇ ਸਾਰੇ ਘਾਤ ਅੰਕ ਪੂਰਨ ਸੰਖਿਆਵਾਂ ਨਹੀਂ ਹਨ ਪੂਰਨ ਸੰਖਿਆਵਾਂ ਨਹੀਂ ਹਨ ਕਿਉਂਕਿ ਪੂਰਨ ਸੰਖਿਆਵਾਂ ਜਦੋਂ ਹੁੰਦੀਆਂ ਤਾਂ 0, 1, 2, 3, 4, 5 ਇੱਦਾਂ ਕੁਛ ਹੋਣਾ ਚਾਹੀਦਾ ਹੈਗਾ ਇਸ ਲਈ ਇਹ ਇੱਕ ਚੱਲ ਵਾਲਾ ਬਹੁਪਦ ਨਹੀਂ ਹੈ ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਅੱਗੇ ਦੇਖੋ ਹੇਠ ਲਿਖੇ ਵੰਜਕਾਂ ਵਿੱਚੋਂ ਕਿਹੜਾ ਕਿਹੜਾ ਬਹੁਪਦ ਇੱਕ ਚੱਲ ਹੈ ਅਤੇ ਕਿਹੜਾ ਨਹੀਂ ਹੈ ਕਾਰਨ ਸਭ ਤੋਂ ਉੱਤਰ ਆਪਾਂ ਦੇਣਾ ਸੀਗਾ ਮੇਨ ਪੁਆਇੰਟ ਆ ਕਲੀਅਰ ਦੋਨੇ ਹੋ ਗਏ ਤੀਜਾ ਨਹੀਂ ਹੋ ਗਿਆ ਇੱਥੇ ਟੀ ਦੀ ਤਾਕਤ 1/2 ਆ ਗਿਆ ਇੱਥੇ 1/2 ਆ ਗਿਆ ਜਦੋਂ 2 ਨੂੰ ਉੱਪਰ ਲਗਾਇਆ 2 ਤਾਕਤ ਮਾਈਨਸ 1 ਆ ਗਿਆ ਕਿਉਂਕਿ ਮਾਈਨਸ 1 ਅਤੇ 1/2 ਤਾਕਤ ਕਹੀ ਤਾਕਤ 1/2 ਤਾਕਤ ਆ ਗਈ 3 ਆ ਗਈ 4 1/2 ਆ ਗਈ 1/5 ਆ ਗਈ ਉਹ ਕੁਛ ਨਹੀਂ ਹੋਣਾ ਹੈ ਉਹ ਮਤਲਬ ਸੰਖਿਆਵਾਂ ਜਿਹੜੀਆਂ ਹੈਗੀਆਂ ਪੂਰਨ ਸੰਖਿਆਵਾਂ ਨਹੀਂ ਹੈ ਪੂਰਨ ਸੰਖਿਆਵਾਂ 0 ਆਏਗਾ 1, 2, 3, 4 ਆਏਗਾ ਹੁਣ ਇਹ 'ਚ ਕੀ ਹੈਗਾ ਇਹ ਚੱਲ ਹੀ ਲੱਗ ਗਈ ਇੱਥੇ ਐਕਸ ਆ ਗਿਆ ਇਹ ਵਾਈ ਆ ਗਿਆ ਟੀ ਆ ਗਿਆ ਅਲੱਗ ਅਲੱਗ ਚੱਲ ਆ ਗਿਆ ਕਿਉਂਕਿ ਐਕਸ ਵਾਈ ਅਤੇ ਟੀ ਹੈਗਾ ਇਹ ਆਪ ਹੀ ਅਲੱਗ ਅਲੱਗ ਚੱਲ ਹੈਗੇ ਸਾਰੇ ਇਸ ਲਈ ਇਹ ਇੱਕ ਚੱਲ ਵਾਲਾ ਬਹੁਪਦ ਨਹੀਂ ਹੈਗਾ ਪਹਿਲਾਂ ਤਾਂ ਉਹ ਜਿਹੜੀ ਕੋਈ ਵੀ ਆਪਾਂ ਵਿਅੰਜਕ ਲੈ ਰਹੇ ਉਹ ਸਾਰੇ ਵਿੱਚ ਐਕਸ ਦੀ ਵੈਲਿਊ ਐਕਸ ਆਵੇ ਸਾਰੇ ਵਿੱਚ ਜਾਂ ਵਾਈ ਆਵੇ ਜਾਂ ਜੈੱਡ ਆਵੇ ਹੁਣ ਇਹ ਤਾਂ ਆ ਹੀ ਗਿਆ ਐਕਸ ਆ ਗਿਆ ਵਾਈ ਆ ਗਿਆ ਹੁਣ ਇੱਥੇ ਇਹ ਦੇਖੋ ਇਹ ਕੁਐਸਚਨ ਸਾਰਿਆਂ ਨੂੰ ਅਲੱਗ ਅਲੱਗ ਹੋ ਗਿਆ ਇੱਥੇ ਐਕਸ ਵਾਈ ਅਤੇ ਟੀ ਅਲੱਗ ਅਲੱਗ ਚੱਲ ਹਨ 3 ਚੱਲ ਆ ਗਏ ਇਹਦੇ ਵਿੱਚ ਆਪਾਂ ਨੂੰ ਚਾਹੀਦਾ 1 ਚੱਲ ਵਾਲਾ ਠੀਕ ਆ ਆਪਾਂ ਨੂੰ ਕੀ ਚਾਹੀਦਾ ਹੈਗਾ 1 ਚੱਲ ਬਹੁਪਦ 1 ਚੱਲ 'ਚ ਹੋਵੇ 1 ਚੱਲ 'ਚ ਮਤਲਬ ਹੋਵੇ ਜਾਂ ਤਾਂ ਸਾਰੀ ਰਕਮ ਐਕਸ 'ਚ ਹੋਵੇ ਜਾਂ ਵਾਈ 'ਚ ਹੋਵੇ ਜਾਂ ਜੈੱਡ 'ਚ ਹੋਵੇ ਜਾਂ ਟੀ 'ਚ ਹੋਵੇ ਪਰ ਅਗਲੀ ਕੰਡੀਸ਼ਨ ਕੀ ਹੈਗੀ ਆ ਉਹਨਾਂ ਦੀ ਤਾਕਤ ਜਿਹੜੀ ਹੈਗੀ ਆ ਅਗਲੀ ਐਕਸੀ ਐਕਸ ਆ ਰਿਹਾ ਇੱਥੇ ਉਹਨਾਂ ਦੀ ਤਾਕਤ 0, 1, 2, 3, 4, 5 ਹੋਵੇ ਇੱਦਾਂ ਕੁਛ ਹੋਵੇ ਜਾਂ 100 ਵੀ ਹੋ ਸਕਦੀ ਮਤਲਬ 0 ਮਾਈਨਸ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ 2 ਆ ਗਿਆ ਠੀਕ ਆ ਇਹਦੇ ਵਿੱਚ ਟੀ ਦੀ 1/2 ਆ ਗਿਆ ਇਹ ਚੱਲ ਨਹੀਂ ਹੈਗਾ ਇਹ 1 ਚੱਲ ਤਾਂ ਹੈ ਪਰ ਤਾਕ ਇੱਥੇ 2 ਤਾਕਤ ਮਾਈਨਸ 1 ਆ ਗਿਆ ਤਾਕਤ ਵਿੱਚ ਮਾਈਨਸ 1 ਉਹ ਵੀ ਪੂਰਨ ਸੰਖਿਆ ਨਹੀਂ ਹੈਗੀ ਅੱਛਾ ਇਹ 'ਚ ਪੂਰਨ ਸੰਖਿਆ ਵਾਲਾ ਕੰਮ ਹੀ ਨਹੀਂ ਆਉਂਦਾ ਹੈਗਾ ਉਹ ਤਾਂ ਬਾਅਦ ਦੀ ਗੱਲ ਹੈਗੀ ਆ ਇਹ ਪਹਿਲਾਂ ਹੀ ਅਲੱਗ ਅਲੱਗ ਚੱਲ ਹੈਗੇ ਆ ਇਹ ਐਕਸ 'ਚ ਹੈਗਾ ਐਕਸ ਵਾਈ ਅਤੇ ਟੀ ਅਲੱਗ ਅਲੱਗ ਚੱਲ ਨੇ ਇਸ ਲਈ 1 ਚੱਲ ਵਾਲਾ ਬਹੁਪਦ ਨਹੀਂ ਹੈਗਾ 1 ਚੱਲ ਪਹਿਲਾਂ ਹੀ ਦੱਸਦੀਆਂ ਹੈਗੀਆਂ ਉਹ 'ਚ ਪੂਰਨ ਸੰਖਿਆ ਦੀ ਗੱਲ ਆਉਂਦੀ ਹੀ ਕੋਈ ਨਹੀਂ ਹੈਗੀ
ਇਹਨਾਂ ਵਿੱਚ ਪੂਰਨ ਸੰਖਿਆ ਦੀ ਗੱਲ ਲੱਗਦੀ, ਬਾਕੀ ਚੌਂ ਦੇ ਵਿੱਚ ਇਹ 'ਚ ਨਹੀਂ ਲੱਗਦੀ ਹੈਗੀ। ਇੱਥੇ ਚੱਲ ਦੀ ਗੱਲ ਆ ਗਈ, ਐਕਸ ਵਾਈ ਅਤੇ ਟੀ ਅਲੱਗ ਅਲੱਗ ਚੱਲ ਲੱਗ ਗਏ।